वाहे गुरु जी का खालसा, वाहे गुरु जी की फतेह। वाहे गुरमुख प्यारियो, आप जी सारे चढ़दी कला विच होवोगे, उम्मीद करते हैं। गुरु साहिब जी दे चरणा च अरदास करते हैं, महाराज आप जी नूं हमेशा चढ़दी कला विच रखन। वाहिगुरु जी, अज आप जी नाल जो विचार सांझा करना, गुरमुखां ने अपना एक एक्सपीरियंस शेयर किया, वो एक्सपीरियंस सुन के वाहिगुरु जी सानू एक विचार आया कि इनू किस ढंग नाल लिया जाए। गल इदां सी वी ओह आउट ऑफ इंडिया एक तां रह रहे ने, ते जिस कंट्री च एक तां बाहर हो गए, ते फिर उत्तों उन्हां दी स्टेट ते सिटी ऐसी है जिथे वो कहिंदे कि इस सिटी दे विच गुरसिख साढ़े आस पास तां कोई भी नहीं है। भी आपां इत्थे सिंह सिंगड़ी ने, अमृतधारी ने, सिंह सिंगड़ी ने कल्ले रहिंदे आ, कहिण दा भाव कि उन्हां दे आस पास वो संगती नहीं गुरमुखां दी हैगी, पहली गल। फिर वो कहिंदे कि इत्थे नेड़े तेड़े गुरु घर भी नहीं हैगा, भी जिवें आपां नूं छुट्टी हुई भी उस दिन आपां जाके महाराज दे दर्शन कर लीए, जां वह गुरमुखों के दर्शन कर लिए, या उत्थे संगत के दर्शन कर लिए, वह भी नहीं। ठीक है वाहिगुरु जी, बड़ी जायज जहा सवाल है, बड़ा एक ऐसा सवाल है जो होर भी किसी का हो सकता। तो मैं क्या वाहिगुरु जी ये दिक्कत की आप जी को आ रही है, कि क्वेश्चन की है थोड़ा? वह कहें कि यह सब ना होने करके जो जो तो आप इतने आए हैं ना, तो कहें हौली हौली करके अगे की हों गुरु घर आते जाते संगत को मिलते सी, तो नितनेम के पक्के हौली हौली करके नितनेम जोड़ा विचों विचों करके भी महाराज सेवा जी महाराज की सेवा वो घटती गई। फिर कहें नाम की सेवा घटती गई, कहें अज जोड़ा साडा रूटीन है वो बिल्कुल उल्ट हो चुकी है। तो फिर वो कहें कि इतने पांच प्यारे भी नहीं सानू, जिन जिन्हों को दर्शन हो रहे भी जिन्हों को जाके असी आप पेश हो जाइए। ठीक है वाहिगुरु जी, तो मैं क्या वाहिगुरु जी ठीक है, जो महाराज ने कराना हुक्म दे विच उदों ही कराना, आप जी पेश हो जाओ कोई गल नहीं। पर मैं क्या ये गल दसो भी आप जी अमृतधारी हो, गुरु दे सिंह सिंघणी हो, बच्चे हो, आप जी नूं किसे वो कहिंदे कि सानूं ना कोई बाहर मिलण करके यह असर पिया, तां मैं वाहिगुरु मतलब वाहिगुरु की मतलब कोई किसे दे दर्शन नहीं हो रहे सी, तो गुरुद्वारा नहीं है, तो कोई वो नहीं है, तो हमारा नितनेम छूट गया। हां जी कहिंदे आस पास ना मनमुख मनमुखां दी संगति रही ज्यादा, ते जिन्हां दा नाम नाल कोई लेना देना नहीं, उस अकाल पुरख की कोई गलबात नहीं, या विचार सुनने नूं नहीं मिले, तो उहदे करके साडे जीवन दे विच फर्क पै गया। मैं कहा वाहिगुरु जी मैं इस गल नाल उन्ना सहमत नहीं हाँ कि जदों आपां ही अमृतधारी हाँ, हुण वाहिगुरु जी मान लो तुसीं हो है ना, मैं हो गया, आपां दोनों दुनिया के किसी ऐसे कोने च महाराज ने भेजता। मैं कहा पहली गल तां मैं इत्थों शुरू करके फिर इत्थे दूजी गल भी शेयर कर दांगे। मैं कहा जदों असीं उत्थे पहुँच गए, सानूं बाहर ठीक है आपां साडियां अखां जरूर लोचदियां संगत नूं, गुरु साहिब जी के दर्शनों है ना, श्री गुरु ग्रंथ साहिब जी के दर्शनों। मैं कहा ठीक है, पर जे महाराज के हुक्म से आ ही गए हाँ, फिर उत्थे यह गल ते आपां क्यों नहीं स्टैंड लिया भी असी भी तो गुरु के सिंह सिंघणी हाँ, असी भी तो अमृतधारी हाँ, फिर शीशे च खड़े हो कि अपने आप को देख के आप कह सकते हैं भी आ खड़े गुरु के बच्चे, या एक दूजे को देख के कह सकते हैं भी बाहर की जगह आ खड़े भी। फिर वाहिगुरु जी पैरे नाम दे अपने अपने कर्मां अनुसार मिलते हैं। जे हुण जिहड़े इत्थे रहिंदे ने ਪੰਜਾਬ 'ਚ ਰਹਿੰਦੇ ਨੇ ਸਾਰਾ ਦਿਨ ਸੰਗਤ 'ਚ ਰਹਿੰਦੇ, ਜਿਹਦੇ ਤੋਂ ਨਹੀਂ ਜਪਵਾਉਣਾ ਮਾਰੇ ਨੇ ਉਹਦੇ ਤੋਂ ਵੀ ਨਹੀਂ ਜਪਵਾਉਣਾ, ਤਾਂ ਆਪਾਂ ਇੱਥੇ ਇਹ ਗੱਲ ਇਹ ਵੀ ਇੱਕ ਆਪਾਂ ਇੰਝ ਕਵਾਂਗੇ ਕਿ ਸਾਡਾ ਜਿਹੜਾ ਮਨ ਹੈ ਨਾ ਵਾਹਿਗੁਰੂ ਜੀ, ਉਹ ਬਹਾਨਾ ਬਣਾਉਣ 'ਚ ਸਭ ਤੋਂ ਅੱਗੇ ਆ। ਸਤਿ ਬਚਨ ਹੈ ਨਾ ਵਾਹਿਗੁਰੂ ਜੀ, ਉਹਨੇ ਇਹ ਬਹਾਨਾ ਬਣਾ ਲਿਆ, ਦੇਖ ਇੱਥੇ ਨਾ ਤਾਂ ਸੰਗਤ ਹੈ ਨਾ ਇੱਥੇ ਕੋਈ ਨੇੜੇ ਤੇੜੇ ਗੁਰੂ ਘਰ ਹੈ, ਹੁਣ ਤੂੰ ਕੀ ਕਰੇਗਾ, ਅਤੇ ਉਹਨੇ ਮੰਨ ਲਿਆ ਵੀ ਹਾਂ ਮੈਂ ਕੀ ਕਰਾਂਗਾ। ਵਾਹਿਗੁਰੂ ਜੀ ਫੋਨ ਹੈ, ਫੋਨ ਮੈਂ ਖੋਲ ਲਓ, ਕਿਤਨੇ ਗੁਰਮੁਖ ਮਿਲ ਜਾਣੇ ਵਾਹਿਗੁਰੂ ਜੀ। ਜਿਹੜੇ ਕੈਨੇਡਾ ਅਮਰੀਕਾ ਆਸਟ੍ਰੇਲੀਆ ਰਹਿੰਦੇ ਹੈ, ਕਈ ਵਾਰੀ ਸੁਣਦੇ ਹਨ ਉਹ ਕਹਿੰਦੇ ਕੰਮ ਲਈ ਅਸੀਂ ਬੜੀ ਦੂਰ ਦੂਰ ਜਾਂਦੇ ਹਾਂ, ਗੁਰਮੁਖ ਦੀ ਸੰਗਤ ਨਹੀਂ ਸੀ ਤੇ ਉਹਨਾਂ ਦਾ ਮੁੜਨਾ ਔਖਾ ਹੋ ਗਿਆ। ਜਿਹੜਾ ਹੈ ਹੀ ਗੁਰਮੁਖ ਹੈ, ਜਿਹੜਾ ਅੰਮ੍ਰਿਤਧਾਰੀ ਹੈ, ਮੈਨੂੰ ਲੱਗਦਾ ਵਾਹਿਗੁਰੂ ਜੀ ਉਹ ਹੁਣ ਪ੍ਰਾਤਨ ਸਿੰਘ ਸਿੰਘਣੀ ਸੀਗੇ ਵਾਹਿਗੁਰੂ ਜੀ ਜਦੋਂ ਉਹ ਜੰਗਲਾਂ 'ਚ ਰਹਿੰਦੇ ਸੀ, ਹੁਣ ਉਹ ਉੱਥੇ ਗੁਰੂ ਸਾਹਿਬ ਦੇ ਦਰਸ਼ਨ ਅਗਰ ਨਹੀਂ ਕਰ ਪਾਉਂਦੇ ਸੀ ਤੇ ਉਹ ਡੋਲ ਥੋੜੀ ਜਾਂਦੇ, ਉਲਟਾ ਬੰਦਗੀ ਵਧਾ ਦਿੰਦੇ ਸੀ ਵੀ ਮਹਾਰਾਜ ਫਿਰ ਤਰਸ ਕਰਨ। ਯਹੀ ਵਾਹਿਗੁਰੂ ਜੀ, ਯਹੀ ਮੇਨ ਰੀਜ਼ਨ ਹੈ, ਯਹੀ ਵਾਹਿਗੁਰੂ ਜੀ ਆਪ ਸਭ ਧਿਆਨ ਮੇ ਰੱਖਣਾ, ਯਹੀ ਮੇਨ ਰੀਜ਼ਨ ਹੈ ਕਿ ਤਾਂ ਹੀ ਕਹਿੰਦੇ ਹਨ ਕਿ ਅੰਮ੍ਰਿਤ ਛਕਣ ਤੋਂ ਪਹਿਲਾਂ ਇੱਕ ਸਾਲ ਮਰਿਆਦਾ ਵਿੱਚ ਰਹੋ। ਉਹ ਕਹਿੰਦੇ ਬੜੀ ਸੋਹਣੀ ਸਾਡੀ ਮਰਿਆਦਾ ਰਹੀ ਵਾਹਿਗੁਰੂ ਜੀ। ਅੱਛਾ, ਉਹ ਕਹਿੰਦੇ ਬੜਾ ਨਾਮ ਅੰਮ੍ਰਿਤ ਵੇਲਾ ਕਦੀ ਸਾਡਾ ਖੁੰਝਦਾ ਹੀ ਨਹੀਂ ਸੀਗਾ, ਕਦੀ ਖੁੰਝਣ ਹੀ ਨਹੀਂ ਦਿੱਤਾ ਮਹਾਰਾਜ ਨੇ। ਕਹਿੰਦੇ ਪਰ ਜਦੋਂ ਇੱਥੇ ਆਏ ਕਹਿੰਦੇ ਬਸ ਪੈਸਾ ਆਈ ਜਾ ਰਿਹਾ ਪਰ ਮਹਾਰਾਜ ਨਹੀਂ ਆ ਰਹੇ, ਨਾਮ ਨਹੀਂ ਆ ਰਿਹਾ। ਅਤੇ ਮੈਂ ਕਿਹਾ ਰੀਜ਼ਨ ਕਹਿੰਦੇ ਕਿ ਇੱਥੇ ਕੋਈ ਗੁਰੂ ਘਰ ਨਹੀਂ ਅਤੇ ਸੰਗਤ ਨਹੀਂ। ਮੈਂ ਤਾਂ ਵਾਹਿਗੁਰੂ ਜੀ ਇਹੀ ਕਹੂੰਗਾ, ਸਾਡੇ ਦੋਨਾਂ ਨਾਲ ਇੱਦਾਂ ਹੋਇਆ ਸੀਗਾ, ਕੁਝ ਸਮਾਂ ਸੀ
ऐसी जगह ते भी रहे हैं जिथे गुरु घर नहीं सी वाहिगुरु जी, नेड़े बस एक चीज़ तेड़े। बोलो, गुरु घर, ये गुरु घर ही है वाहिगुरु, ये जो शरीर है, अगर वाहिगुरु जी आप रोज नाम नाम जपते जपिए ते सारा तो ये गुरु का गुरु ही गुरु घर है, गुरु ये नहीं गुरु घर का हट है, ये जो जिस विच आप बोल रहे हैं ना, ये गुरु का हट है। इसलिए कहते हैं कि गालियां गलत चीजें नहीं बोलनी चाहिए क्योंकि गुरु की हट है, तो गुरु यही गुरुद्वारा है, यही मंदिर है, बैठे है दसम द्वार आप लभना भी तो लभना तो सानू दृष्ट मन माया विच नहीं लभना अपने गुरु नु वाहिगुरु जी। गुरु घर जेड़ा है ना गुरमुख प्यारियो वो है साडा कह लो भी जिवें आपां अजकल दी लैंग्वेज कहिंदे स्कूल है जिथों असीं सिख के आना, जिथों मारे दे उपदेश लै के आने फिर जिंदगी दे विच अमल अमल करने करना सत बचन, उत्थे साडे टीचर बैठे जिन्हां नूं आपां कहिंदे गुरु, गुरु ग्रंथ साहिब जी, उन्हां ने सानूं उपदेश दे के भेजिया, फिर आपां अपनी लाइफ दे विच अगर उहनूं अमल कर लिया तो फिर वाहिगुरु जी जदों अमल कर ही लिया तो आपां अमृत छक ही लिया, सानूं सारी खेड दा वी पता है, आपां नूं महाराज ने समत वी बख्शी है, फिर वाहिगुरु जी उही गल आ गई ना जदों महाराज नाम दान ना देण ते कई वारी असीं ਉਹਦੇ ਤੋਂ ਬਿਲਕੁਲ ਖਾਲੀ ਹੋ ਜਾਂਦੇ ਆ, ਚਾਹ ਕੇ ਵੀ ਨਹੀਂ ਜਪ ਪਾਉਂਦੇ। ਤੇ ਇਹ ਇੱਕ ਸੀਗਾ ਵਿਚਾਰ ਵਾਹਿਗੁਰੂ ਜੀ ਆਪ ਜੀ ਨਾਲ। ਹੁਣ ਵਾਹਿਗੁਰੂ ਜੀ ਇੱਥੇ ਆਪਾਂ ਇੱਕ ਇਹਦੇ ਨਾਲ ਹੀ ਐਡ ਕਰਦੇ ਹਾਂ ਕਿ ਇੱਕ ਗੁਰਮੁਖ ਕਹਿੰਦੇ ਕਿ ਮੇਰੇ ਘਰਦਿਆਂ ਨੇ ਮੈਨੂੰ ਕਿਹਾ ਵੀ ਦਰਬਾਰ ਸਾਹਿਬ ਚੱਲ, ਤੇ ਹੈ ਨਾ, ਤੇ ਮੈਂ ਕਿਹਾ ਵਾਹਿਗੁਰੂ ਜੀ ਫਿਰ ਮਤਲਬ ਕੀ ਗੱਲ ਹੋਈ, ਮਤਲਬ ਉਹਨਾਂ ਨੇ ਕੋਈ ਗੱਲ ਕੀਤੀ ਵੀ ਇੱਦਾਂ ਇੱਦਾਂ ਕਰਕੇ ਮੇਰੀ ਬਹਿਸ ਹੋ ਗਈ, ਮੈਂ ਕਿਹਾ ਕਿਸ ਗੱਲੋਂ, ਕਹਿੰਦੇ ਕਿ ਉਹਨਾਂ ਨੇ ਕਿਹਾ ਦਰਬਾਰ ਸਾਹਿਬ ਚੱਲ, ਤੇ ਮੈਂ ਕਿਹਾ ਵੀ ਮੈਂ ਤੁਹਾਡੇ ਨਾਲ ਹਮੇਸ਼ਾ ਜਾਂਦਾ, ਇਸ ਵਾਰੀ ਮੈਂ ਨਹੀਂ ਜਾਣਾ, ਕਹਿੰਦੇ ਉੱਥੇ ਚੱਲ ਵੀ ਉੱਥੇ ਜਾ ਕੇ ਇਸ਼ਨਾਨ ਕਰ ਵੀ ਉਹਨਾਂ ਨੂੰ ਨਾ ਸ਼ਾਇਦ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਪਰੇਸ਼ਾਨੀ ਸੀ, ਅਤੇ ਇੱਦਾਂ ਮੈਨੂੰ ਲੱਗਿਆ ਜੋ ਗੱਲ ਸੁਣ ਕੇ, ਅਤੇ ਕਹਿੰਦੇ ਮੈਂ ਉਹਨਾਂ ਨੂੰ ਕਿਹਾ ਕਿ ਪਹਿਲਾਂ ਵੀ ਗਿਆ ਸੀ ਵੀ ਇਸ ਵਾਰੀ ਨਹੀਂ ਮੈਂ ਜਾਣਾ, ਨੈਕਸਟ ਟਾਈਮ ਚੱਲੂੰਗਾ, ਉਹ ਕਹਿੰਦੇ ਨਹੀਂ ਬਾਣੀ 'ਚ ਵੀ ਤਾਂ ਮਹਾਰਾਜ ਨੇ ਕਿਹਾ ਕਿ ਇੱਦਾਂ ਇੱਦਾਂ ਕਰਕੇ, ਅਤੇ ਕਹਿੰਦੇ ਮੈਂ ਉਹਨਾਂ ਨੂੰ ਕਿਹਾ ਬਾਣੀ 'ਚ ਕਿੱਥੇ ਕਿਹਾ, ਮਹਾਰਾਜ ਨੇ ਕਿ ਦਰਬਾਰ ਸਾਹਿਬ ਆਓ ਅਤੇ ਉੱਥੇ ਇਸ਼ਨਾਨ ਕਰੋ ਵੀ ਇੱਦਾਂ, ਵੀ ਕਿਸ ਗੱਲੋਂ ਉਹਨੂੰ ਤੋਂ ਕਿਸ ਗੱਲ ਨੂੰ ਜੋੜ ਕੇ ਕਹਿ ਰਹੇ ਹੋ, ਉਹਨਾਂ ਨੇ ਇਹ ਸਵਾਲ ਕੀਤਾ। ਅਤੇ ਅੱਗੋਂ ਉਹਨਾਂ ਦੇ ਫਾਦਰ ਸਾਹਿਬ ਜਿਹੜੇ ਸੀਗੇ ਉਹ ਕਹਿੰਦੇ ਮਹਾਰਾਜ ਕਹਿੰਦੇ ਨੇ ਅੰਮ੍ਰਿਤਸਰ ਸਤਿਗੁਰ ਸਤਵਾਦੀ ਜਿਤ ਨਾਤੈ ਕਊਆ ਹੰਸ ਹੋਵੇ, ਕਹਿੰਦੇ ਵੀ ਮਹਾਰਾਜ ਕਹਿੰਦੇ ਨੇ ਵੀ ਤੂੰ ਉੱਥੇ ਆ ਕੇ ਇਸ਼ਨਾਨ ਕਰ, ਹੈ ਨਾ। ਅਤੇ ਮੈਂ ਕਿਹਾ ਇਸ ਪੰਕਤੀ ਨੂੰ ਖਾਸ ਕਰਕੇ ਜੋੜ ਕੇ ਕਿਹਾ ਉਹਨਾਂ ਨੇ, ਕਹਿੰਦੇ ਹਾਂਜੀ, ਕਹਿੰਦੇ ਤੁਸੀਂ ਪਲੀਜ਼ ਇਹਨੂੰ ਨਾ ਦੱਸੋ ਵੀ ਇਹ ਕੀ ਸੱਚ ਹੈ, ਇੱਦਾਂ ਉਹਨਾਂ ਨੇ ਪੁੱਛਿਆ, ਜਿਵੇਂ ਕਹਿ ਲਓ ਵੀ ਉਹ ਇੱਕ ਬਚਪਨ ਦੀ ਸਟੇਟ ਵਿੱਚ ਨੇ, ਹੈ ਨਾ, ਉਹਨਾਂ ਦੀ ਜਿਹੜੀ ਇਸ ਟਾਈਮ ਸੋਝੀ ਸਮਝੀ ਉਹ ਬਚ ਜਿਵੇਂ ਹੈ ਨਾ ਥੋੜ੍ਹੀ ਛੋਟੇ ਬੱਚਿਆਂ ਦੀ ਹੁੰਦੀ ਹੈ, ਕਹਿੰਦਾ ਭਾਵ ਇੰਨੀ ਵੱਡੀ ਉਮਰ ਨਹੀਂ ਹੈਗੀ ਉਹਨਾਂ ਦੀ ਇਸ ਗੱਲ ਨੂੰ ਲੈ ਕੇ। ਅਤੇ ਇਹੀ ਇੱਕ ਸਾਡੇ ਨਾਲ ਪਹਿਲਾਂ ਹੋਇਆ ਸੀ ਕਿ ਆਪਾਂ ਵਾਹਿਗੁਰੂ ਜੀ ਗੁਰਮੁਖ ਸਾਰੇ ਬੈਠੇ ਸੀਗੇ, ਉੱਥੇ ਵੀ ਇੱਦਾਂ ਦੀ ਗੱਲ ਹੋਈ ਸੀ, ਅਤੇ ਉੱਥੇ ਗੁਰਮੁਖਾਂ ਨੇ ਨਾ ਕੋਈ ਵਿਚਾਰ ਕਰਦੇ ਕਰਦੇ ਅਤੇ ਉਹਨਾਂ ਨੇ ਇਹ ਪੰਕਤੀ ਨੂੰ ਇੱਧਰ ਜੋੜਤਾ ਵੀ ਦਰਬਾਰ ਸਾਹਿਬ ਨੂੰ ਲੈ ਕੇ ਅਤੇ ਉੱਥੇ ਇਸ਼ਨਾਨ ਕਰਨ ਨੂੰ ਲੈ ਕੇ ਇੱਦਾਂ ਉਹਨਾਂ ਨੇ ਨਾ ਗੱਲ ਕਰਤੀ, ਅਤੇ ਸਾਰੇ ਗੁਰਮੁਖ ਵਾਹਿਗੁਰੂ ਜੀ ਉੱਥੇ ਸ਼ੌਕਡ ਹੋ ਗਏ ਵੀ ਇਹ ਕਿਹੜੀ ਗੱਲ, ਹੈ ਨਾ, ਵੀ ਕਰ ਗੁਰਬਾਣੀ ਕੁਛ ਔਰ ਵੀ ਗੁਰਬਾਣੀ ਦਾ ਕੁਛ ਹੋਰ ਕਹਿ ਰਹੀ ਹੈ, ਅਤੇ ਇਹਨਾਂ ਨੇ ਇੱਥੇ ਅੰਮ੍ਰਿਤਸਰ ਦੀ ਗੱਲ ਕਰਤੀ। ਫਿਰ ਹੁਣ ਦੇਖੋ, ਪਹਿਲਾਂ ਤਾਂ ਆਪਾਂ ਇਹ ਪੰਕਤੀ ਨੂੰ ਇੰਨਾ ਨਹੀਂ ਪੂਰਾ ਉਚਾਰਨ ਕਰਨਾ ਚਾਹੀਦਾ ਵਾਹਿਗੁਰੂ ਜੀ, ਫਿਰ ਗੱਲ ਪੂਰੀ ਸਮਝ ਆਉਂਦੀ। ਹੁਣ ਮਹਾਰਾਜ ਕਹਿੰਦੇ ਨੇ ਅੰਮ੍ਰਿਤਸਰ ਸਤਿਗੁਰ ਸਤਵਾਦੀ ਜਿਤ ਨਾਤੈ ਕਊਆ ਹੰਸ ਹੋਇਆ, ਠੀਕ ਹੈ ਵਾਹਿਗੁਰੂ ਜੀ, ਨਾਨਕ ਧਨ ਧਨ ਵੱਡੇ ਵਡਭਾਗੀ ਜਿਨ ਗੁਰਮਤਿ ਨਾਮ ਹਿਰਦੈ ਮਲ ਧੋਹੈ। ਵਾਹਿਗੁਰੂ ਜੀ ਜਿਹੜੀ ਗੱਲ ਹੋ ਰਹੀ ਪਹਿਲਾਂ ਆਪਾਂ ਉਹ ਵਿਚਾਰ ਕਰ ਲੈਂਦੇ ਹਾਂ। ਮਹਾਰਾਜ ਤਾਂ ਕਹਿੰਦੇ ਨੇ ਜਿਹੜਾ ਅੰਮ੍ਰਿਤ ਸਰ, ਇੱਥੇ ਇਕੱਠਾ ਨਹੀਂ ਲਿਖਿਆ, ਇੱਥੇ ਅਲੱਗ ਅਲੱਗ ਕਰਕੇ ਮਹਾਰਾਜ ਨੇ ਲਿਖਿਆ ਅੰਮ੍ਰਿਤ ਸਰ, ਸਰ ਅਲੱਗ ਲਿਖਿਆ। ਵਾਹਿਗੁਰੂ ਜੀ ਸਾਡੇ ਅੰਦਰ ਮਹਾਰਾਜ ਅੰਮ੍ਰਿਤ ਰਸ ਦੇ ਘੁੱਟ ਬਖਸ਼ਦੇ ਨੇ ਜਦੋਂ ਅਸੀਂ ਬੰਦਗੀ ਕਰਦੇ ਹਾਂ। ਜਿਹੜੇ ਗੁਰਮੁੱਖਾਂ ਨੇ ਬੰਦਗੀ ਕੀਤੀ ਹੈ, ਆਪ ਜੀ ਉਹਨਾਂ ਤੋਂ ਪੁੱਛ ਸਕਦੇ ਹੋ ਕਿ ਮਿੱਠੇ ਮਿੱਠੇ ਘੁੱਟ ਉਤਰਦੇ ਜਿਹਦੇ ਨਾਲ ਸਾਡਾ ਜਨਮ ਮਰਨ ਕੱਟਿਆ ਜਾਂਦਾ, ਜੋ ਮਹਾਰਾਜ ਨੇ ਬਾਣੀ ਵਿੱਚ ਸਾਨੂੰ ਸਮਝਾਇਆ, ਸਾਸ ਗ੍ਰਾਹ ਸਿਮਰਨ ਕਰਕੇ ਖੇਡ ਨੂੰ ਸਮਝ ਕੇ ਬੰਦਗੀ ਕਰਦੇ ਕਰਦੇ ਜਿਹੜੀ ਗੁਰੂ ਸਾਹਿਬ ਦੀ ਜਦੋਂ ਕਿਰਪਾ ਹੁੰਦੀ ਅਵਸਥਾ ਬਖਸ਼ਦੇ ਨੇ ਮਹਾਰਾਜ, ਅਨਹਦਨਾਦ, ਅਨਹਦਨਾਦ ਤੋਂ ਬਾਅਦ ਦਸਮ ਦੁਆਰ ਦਾ ਸ਼ਬਦ ਪ੍ਰਗਟ ਹੋਣਾ, ਪ੍ਰਗਟ ਹੋਣ ਤੋਂ ਬਾਅਦ ਅੰਮ੍ਰਿਤ ਰਸ ਦੇ ਘੁੱਟ ਬਖਸ਼ਦੇ ਨੇ ਮਹਾਰਾਜ, ਫਿਰ ਖੇਡ ਅੱਗੇ ਹੁੰਦੀ ਹੈ। ਤਾਂ ਵਾਹਿਗੁਰੂ ਜੀ ਇੱਥੇ ਗੱਲ ਤਾਂ ਉਸ ਚੀਜ਼ ਦੀ ਹੋ ਰਹੀ ਹੈ ਕਿ ਅੰਮ੍ਰਿਤਸਰ ਸਤਿਗੁਰ ਸਤਵਾਦੀ ਜਿਤ ਨਾਤੈ ਕਊਆ ਹੰਸ ਹੋਇਆ। ਮਹਾਰਾਜ ਕਹਿੰਦੇ ਨੇ ਕਿ ਜੇ ਤੇਰੇ ਅੰਦਰ ਉਹ ਅੰਮ੍ਰਿਤ ਉਤਰਦਾ ਤਾਂ ਫਿਰ ਤੂੰ ਕਊਏ ਤੋਂ ਹੰਸ ਹੋ ਜਾਏਗਾ, ਤੇਰੀ ਉਹ ਅਵਸਥਾ ਹੋ ਜਾਏਗੀ ਜੇ ਤੂੰ ਪਹਿਲਾਂ ਕਊਆ ਸੀ ਨਾ ਤੇ ਹੁਣ ਮਹਾਰਾਜ ਨੇ ਤੈਨੂੰ ਹੰਸ ਬਣਾ ਦਿੱਤਾ। ਤਾਂ ਵਾਹਿਗੁਰੂ ਗੁਰਮੁਖ ਨੂੰ ਵਾਹਿਗੁਰੂ ਜੀ ਇੱਕ ਹੰਸ ਮਤਲਬ ਹੰਸ ਵੀ ਬੋਲਦੇ ਆ ਗੁਰਮੁਖ ਨੂੰ ਵਾਹਿਗੁਰੂ ਜੀ, ਹਾਂਜੀ ਗੁਰਬਾਣੀ ਅਨੁਸਾਰ। ਤੇ ਫਿਰ ਵਾਹਿਗੁਰੂ ਜੀ ਅੱਗੇ ਮਹਾਰਾਜ ਨੇ ਕਿਹਾ ਨਾ ਨਾਨਕ ਧਨ ਧਨ ਵੱਡੇ ਵਡਭਾਗੀ, ਕਹਿੰਦੇ ਬੜੇ ਵਡਭਾਗੀ ਉਹ ਨੇ ਜਿਨ ਗੁਰਮਤ ਨਾਮ ਹਿਰਦੈ ਮਲ ਧੋਹੈ, ਕਹਿੰਦੇ ਜਿਨ੍ਹਾਂ ਨੇ ਆਪਣੇ ਮਨ ਦੀ ਜਿਹੜੀ ਮੈਲ ਹੈ ਉਸ ਨਾਮ ਨਾਲ ਧੋਤੀ ਹੈ, ਕਹਿੰਦੇ ਉਹ ਕਿੰਨੇ ਵੱਡੇ ਵਡਭਾਗੀ ਨੇ। ਤਾਂ ਵਾਹਿਗੁਰੂ ਜੀ ਇਸ ਗੱਲ ਨੂੰ ਆਪਾਂ ਬੱਚਿਆਂ 'ਚ ਅਗਰ ਇੱਦਾਂ ਪ੍ਰਚਾਰ ਕਰ ਰਹੇ ਹਾਂ, ਜਾਂ ਉਹ ਵੱਡੀ ਏਜ ਦੇ ਗੁਰਮੁਖ ਜਿਨ੍ਹਾਂ ਨੇ ਇਹ ਗੱਲ ਨੂੰ ਇੰਝ ਸਮਝਿਆ ਹੋਇਆ ਸੀ, ਤਾਂ ਵਾਹਿਗੁਰੂ ਜੀ ਸਾਡੇ ਮਨ 'ਚ ਆਇਆ ਕਿ ਇੱਦਾਂ ਨਹੀਂ ਕਰਨਾ ਚਾਹੀਦਾ ਸਾਨੂੰ, ਵੀ ਠੀਕ ਹੈ ਨਹੀਂ ਪਤਾ ਤਾਂ ਵੱਖਰੀ ਗੱਲ ਹੈ, ਪਰ ਜੇ ਪਤਾ ਹੁੰਦੇ ਵੀ ਅਸੀਂ ਇੰਝ ਪ੍ਰਚਾਰ ਕਰ ਰਹੇ ਹਾਂ, ਹੁਣ ਉਹ ਬੱਚੇ ਨੂੰ ਉਹਨਾਂ ਨੇ ਲੈ ਕੇ ਜਾਣ ਲਈ ਆ ਗੱਲ ਜੋੜਤੀ, ਤਾਂ ਉਹ ਗਲਤ ਗੱਲ ਹੈ ਵਾਹਿਗੁਰੂ ਜੀ।
ਹੁਣ ਕੱਲ ਨੂੰ ਬੱਚਾ ਵੱਡਾ ਹੋ ਕੇ ਕੀ ਪਤਾ ਜੇ ਏਦਾਂ ਵਿਚਾਰ ਨਾ ਹੁੰਦਾ ਤੇ ਉਹ ਸਾਰੀ ਜ਼ਿੰਦਗੀ ਇਹੀ ਸੋਚਦੇ ਰਹਿੰਦੇ ਤੇ ਆਪਣੇ ਬੱਚਿਆਂ ਨੂੰ ਅੱਗੇ ਕਹਿੰਦੇ ਵੀ ਆਓ ਮਹਾਰਾਜ ਨੇ ਤਾਂ ਕਿਹਾ ਅੰਮ੍ਰਿਤਸਰ ਆਓ ਤੇ ਏਦਾਂ ਕਰੋ ਵਾਹਿਗੁਰੂ ਜੀ ਉਹ ਮਤਲਬ ਦ੍ਰਿਸ਼ਟ ਮਨ ਮਾਇਆ ਕੇ ਨਾਲ ਜੋੜ ਰਹੇ ਨੇ ਅੰਦਰ ਦੀ ਖੇਡ ਨਾਲ ਨਹੀਂ ਜੋੜ ਰਹੇ ਜਬਕਿ ਗੁਰੂ ਸਾਹਿਬ ਜੀ ਨੇ ਅੰਦਰ ਦੀ ਖੇਲ ਨਾਲ ਜੋੜਾ ਵਾਹਿਗੁਰੂ ਜੀ ਮਹਾਰਾਜ ਨੇ ਜਿਹੜਾ ਆਪਾਂ ਦਰਬਾਰ ਸਾਹਿਬ ਸਾਰੇ ਗੁਰਮੁਖ ਜਾਂਦੇ ਹਾਂ ਵਾਹਿਗੁਰੂ ਜੀ ਸੰਗਤ ਜਾਂਦੀ ਹੈ ਵਾਹਿਗੁਰੂ ਜੀ ਮਹਾਰਾਜ ਨੇ ਨਾ ਉਹਦਾ ਜਿਹੜਾ ਨਕਸ਼ਾ ਜਿਹੜੀ ਉਹਦੀ ਸਾਰੀ ਖੇਡ ਬਣਾਈ ਹੈ ਨਾ ਵਾਹਿਗੁਰੂ ਜੀ ਕਦੀ ਉਹਨੂੰ ਧਿਆਨ ਨਾਲ ਵਿਚਾਰ ਕੇ ਦੇਖੋ ਕੀ ਬਣਾਇਆ ਜਿਹੜੇ ਅੰਦਰ ਦੀ ਬੰਦਗੀ ਕਰਦੇ ਉਹਨਾਂ ਨੂੰ ਪਤਾ ਉਹ ਤਾਂ ਅੰਦਰ ਦੀ ਖੇਡ ਮਹਾਰਾਜ ਨੇ ਹਰ ਚੀਜ਼ ਦਰਬਾਰ ਸਾਹਿਬ 'ਚ ਜਿਹੜੀ ਜਿਹੜੀ ਚੀਜ਼ ਜਿੱਦਾਂ ਬਣੀ ਹੈ ਸਰੋਵਰ ਤੋਂ ਲੈ ਕੇ ਮੇਨ ਦਰਬਾਰ ਸਾਹਿਬ ਤੋਂ ਲੈ ਕੇ ਅਕਾਲ ਤਖ਼ਤ ਤੋਂ ਲੈ ਕੇ ਕਦੀ ਇਹਦੇ 'ਤੇ ਵੀ ਵਿਚਾਰ ਕਰਾਂਗੇ ਵਾਹਿਗੁਰੂ ਜੀ ਜ਼ਰੂਰ ਗੁਰੂ ਸਾਹਿਬ ਜੀ ਕਿਰਪਾ ਕਰਨ ਉਹ ਵੀਡੀਓ 'ਚ ਆਪਾਂ ਅਲੱਗ ਤੋਂ ਵਿਚਾਰ ਕਰਾਂਗੇ ਕਿ ਅੰਦਰ ਦੀ ਸਾਰੀ ਖੇਡ ਮਹਾਰਾਣੀ ਉੱਥੇ ਦ੍ਰਿਸ਼ਟ ਮਨ 'ਚ ਬਣਾ ਕੇ ਦਿਖਾਤੀ ਸਾਨੂੰ ਵੀ ਜਦੋਂ ਅਸੀਂ ਉੱਥੇ ਮੱਥਾ ਟੇਕਣ ਜਾਇਆ ਕਰੀਏ ਨਾ ਤੇ ਭੁੱਲਿਆਂ ਨੂੰ ਵੀ ਯਾਦ ਆ ਜਾਏ ਵੀ ਕਰਨਾ ਕੀ ਸੀ ਤਾਂ ਵਾਹਿਗੁਰੂ ਜੀ ਆਪ ਜੀ ਨਾਲ ਵਿਚਾਰ ਸਾਂਝੇ ਕਰਨੇ ਸੀ ਇਸ ਵੀਡੀਓ 'ਚ ਕੋਈ ਭੁੱਲ ਚੁੱਕ ਕੋਈ ਹੋਵੇ ਮਾਫ਼ੀ ਚਾਹਵਾਂਗੇ ਵਾਹਿਗੁਰੂ ਜੀ ਸੰਗਤ ਜੀ ਗੁਰੂ ਸਾਹਿਬ ਜੀ ਬਖਸ਼ਣਯੋਗ ਨੇ ਫਿਰ ਕਿਸੇ ਅਗਲੇ ਵੀਡੀਓ ਵਿੱਚ ਆਪ ਜੀ ਨਾਲ ਵਿਚਾਰ ਸਾਂਝੇ ਕਰਾਂਗੇ ਆਓ ਫਤਿਹ ਦੀ ਸਾਂਝ ਪਾਈਏ ਵਾਹਿਗੁਰੂ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ।